ਜਸ ਪੰਜਾਬੀ ਦੇਖਦੇ ਹੋਏ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਪ੍ਰੋਗਰਾਮ ਅੱਜ ਦਾ ਮੁੱਦਾ ਦੇ ਵਿੱਚ। ਮੈਂ ਤੁਹਾਡੀ ਹੋਸਟ ਆਸ਼ਮਿਤਾ ਸਾਰਿਆਂ ਨੂੰ ਇਸ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਇੱਕ ਵਾਰੀ ਫਿਰ ਨਿੱਘਾ ਸਵਾਗਤ ਕਰਦੇ ਹਾਂ ਅਤੇ ਉਹਨਾਂ ਲਈ ਜੋ ਕਿ ਇਹ ਤਿਉਹਾਰ ਮਨਾਉਂਦੇ ਹੈ ਉਹਨਾਂ ਨੂੰ ਹੈਲੋਵੀਨ ਦੀ ਵਧਾਈਆਂ। ਇੱਥੇ ਯੂਨਾਈਟਿਡ ਸਟੇਟਸ ਦੇ ਵਿੱਚ ਖਾਸ ਕਰਕੇ ਜਿਨ੍ਹਾਂ ਦੇ ਬੱਚੇ ਹੁੰਦੇ ਆ ਉਹਨਾਂ ਲਈ ਇਹ ਹੌਲੀਡੇ ਕਾਫੀ ਉਤਸ਼ਾਹ ਦੇ ਨਾਲ ਮਨਾਈ ਜਾਂਦੀ ਹੈ। ਜਿਸ ਤਰ੍ਹਾਂ ਅਸੀਂ ਲੋਹੜੀ ਦੇ ਦੌਰਾਨ ਮੂੰਗਫਲੀਆਂ ਰੇਵੜੀਆਂ ਵੰਡਦੇ ਹਾਂ, ਉੱਦਾਂ ਹੀ ਅੱਜ ਦੇ ਦਿਨ ਖਾਸ ਕਰਕੇ ਸ਼ਾਮ ਨੂੰ ਬੱਚੇ ਘਰ ਘਰ ਜਾ ਕੇ ਕੈਂਡੀਜ਼ ਲਈ ਗਾਣੇ ਗਾ ਕੇ ਕੈਂਡੀਜ਼ ਮੰਗਦੇ ਹੈ। ਸੋ ਅਗਰ ਤੁਸੀਂ ਮਨਾ ਰਹੇ ਹੋ ਜਾਂ ਬੱਚਿਆਂ ਸਮੇਤ ਤੁਸੀਂ ਟ੍ਰਿਕ ਟ੍ਰੀਟਿੰਗ ਲਈ ਜਾ ਰਹੇ ਹੋ, ਗੁੱਡ ਲੱਕ, ਸਟੇ ਸੇਫ, ਇੰਜੋਏ ਦ ਹੌਲੀਡੇ। ਅੱਜ ਦੇ ਪ੍ਰੋਗਰਾਮ ਦੇ ਵਿੱਚ ਕੁਝ ਵੱਡੀ ਖਬਰਾਂ, ਕੁਝ ਵੱਡੀ ਅਪਡੇਟਸ, ਔਨਗੋਇੰਗ ਸਟੋਰੀਜ਼ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀ ਟੀਮ ਕਿੱਥੇ ਜਾ ਰਹੀ ਹੈ, ਕਿਸ ਤਰ੍ਹਾਂ ਤੁਸੀਂ ਸਾਨੂੰ ਮਿਲ ਸਕਦੇ ਹੋ, ਇਹਦੇ ਬਾਰੇ ਵੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਟ ਸਭ ਤੋਂ ਪਹਿਲੇ ਇਸ ਵੇਲੇ ਜੋ ਇੱਕ ਓਵਰਵੈਲਮਿੰਗਲੀ ਤੁਸੀਂ ਕਹਿ ਲਓ ਵੱਡੀ ਖਬਰ ਗਾਜ਼ਾ ਦੇ ਵਿੱਚ ਕਿਸ ਤਰ੍ਹਾਂ ਇਜ਼ਰਾਈਲੀ ਫੋਰਸਿਸ ਦੀ ਸਟ੍ਰਾਈਕਸ ਬਾਰ-ਬਾਰ ਡਿੱਗ ਰਹੀਆਂ, ਕਿਸ ਤਰ੍ਹਾਂ ਦੀ ਹਿਊਮਨ ਕੈਜੁਅਲਟੀਜ਼, ਹਿਊਮੈਨਿਟੇਰੀਅਨ ਕ੍ਰਾਈਸਿਸ ਵੱਧ ਰਹੀ ਹੈ ਐਂਡ ਉਹ ਗਰਾਊਂਡ ਇਨਵੇਜ਼ਨ ਜਿਹਦੇ ਬਾਰੇ ਅਸੀਂ ਕਿੰਨੇ ਹਫ਼ਤਿਆਂ ਤੋਂ ਹੁਣ ਸੁਣਦੇ ਆ ਰਹੇ ਹਾਂ, ਕਿਸ ਤਰ੍ਹਾਂ ਉਹਦੀ ਸ਼ੁਰੂਆਤ ਹੋਈ। ਇਜ਼ਰਾਈਲੀ ਡਿਫੈਂਸ ਫੋਰਸਿਸ ਵੱਲੋਂ ਅਕਤੂਬਰ 7 ਦੇ ਅਟੈਕ ਤੋਂ ਬਾਅਦ ਹੀ ਕਿਹਾ ਗਿਆ ਸੀ ਕਿ ਗਰਾਊਂਡ ਇਨਵੇਜ਼ਨ ਇਮੀਨੈਂਟ ਹੈ, ਕਿ ਹੋਣ ਵਾਲਾ ਹੈ ਨੋ ਮੈਟਰ ਵਾਟ। ਉਸ ਤੋਂ ਬਾਅਦ ਥੋੜ੍ਹੀ ਜਿਹੀ ਧੁੰਦਲਾਪਨ ਅਜ਼ਮਾਇਆ ਗਿਆ ਇਜ਼ਰਾਈਲੀ ਮਿਲਟਰੀ ਅਫੀਸ਼ੀਅਲਸ ਵੱਲੋਂ, ਇਨ ਦ ਸੈਂਸ ਕਿ ਇਹ ਕਲੀਅਰ ਨਹੀਂ ਦੱਸਿਆ ਗਿਆ ਸੀ ਕਿ ਕਦੋਂ ਇਹ ਗਰਾਊਂਡ ਇਨਵੇਜ਼ਨ ਹੋਏਗਾ, ਕਿਸ ਤਰ੍ਹਾਂ ਹੋਏਗਾ, ਕਿਨ ਏਰੀਆਜ਼ ਤੋਂ ਹੋਏਗਾ ਐਂਡ ਇਹ ਅਫਕੋਰਸ ਜਾਣਬੁੱਝ ਕੇ ਇਹ ਸਟ੍ਰੈਟਜੀ ਅਪਣਾਈ ਗਈ ਤਾਂ ਕਿ ਦੁਸ਼ਮਣ ਨੂੰ ਨਾ ਪਤਾ ਲੱਗੇ ਕਿ ਇਜ਼ਰਾਈਲੀ ਫੋਰਸਿਸ ਕਦੋਂ ਅਤੇ ਕਿਸ ਏਰੀਆਜ਼ ਤੋਂ ਇਨਵੇਡ ਕਰਨ ਦੀ ਕੋਸ਼ਿਸ਼ ਕਰ ਰਹੀਆਂ। ਬਟ ਹੁਣ ਅਫੀਸ਼ੀਅਲੀ ਐਜ਼ ਆਫ ਦਿਸ ਵੀਕਐਂਡ ਇਹ ਗਰਾਊਂਡ ਇਨਵੇਜ਼ਨ ਸ਼ੁਰੂ ਹੋ ਚੁੱਕਿਆ ਹੈ। 3 ਵੱਖ ਏਰੀਆਜ਼ ਤੋਂ, 2 ਨਾਰਦਰਨ ਪੁਆਇੰਟਸ ਤੋਂ, ਇੱਕ ਸੈਂਟਰਲ ਪੁਆਇੰਟ ਤੋਂ ਜੋ ਕਿ ਗਾਜ਼ਾ ਸਿਟੀ ਦੇ ਨਾਲ ਇੱਕਦਮ ਮਿਲਦਾ ਹੈ। ਇਜ਼ਰਾਈਲੀ ਡਿਫੈਂਸ ਫੋਰਸਿਸ ਟੈਂਕਸ ਅਤੇ ਬੂਟਸ ਔਨ ਦ ਗਰਾਊਂਡ ਦੇ ਨਾਲ ਇਸ ਗਰਾਊਂਡ ਇਨਵੇਜ਼ਨ ਦੀ ਸ਼ੁਰੂਆਤ ਕਰ ਚੁੱਕੇ ਹਨ। ਉਹਦੇ ਨਾਲ ਹੀ ਔਨਗੋਇੰਗ ਮਿਸਲ ਸਟ੍ਰਾਈਕਸ ਗਾਜ਼ਾ ਦੇ ਵਿੱਚ ਡਿੱਗ ਰਹੀਆਂ। ਇਨਫੈਕਟ ਅੱਜ ਹੀ ਇੱਕ ਬਹੁਤ ਹੀ ਤੁਸੀਂ ਕਹਿ ਲਓ ਡਿਸਟਰਕਟਿਵ ਏਅਰ ਸਟ੍ਰਾਈਕ ਇੱਕ ਅਪਾਰਟਮੈਂਟ ਕੰਪਲੈਕਸ ਅਤੇ ਰੈਫਿਊਜੀ ਕੈਂਪ 'ਤੇ ਡਿੱਗੀ। ਹੰਡਰਡਸ ਦੇ ਗਿਣਤੀ ਦੇ ਵਿੱਚ ਲੋਕੀ ਡੈਡ ਅਸੂਮਡ ਹੈਗੇ ਇਸ ਰੀਸੈਂਟ ਏਅਰ ਸਟ੍ਰਾਈਕ ਤੋਂ। ਇਨਫੈਕਟ ਅੱਜ ਦੀ ਡੇਟ ਤੱਕ 8,000 ਤੋਂ ਵੱਧ ਪੈਲਸਟੀਨੀਅਨ ਡੈਥਸ ਹੋ ਚੁੱਕੀਆਂ ਹਨ। ਇੱਕ ਵਾਰੀ ਫਿਰ ਮੈਂ ਇੱਥੇ ਇਹ ਦੁਹਰਾਉਣਾ ਚਾਹੁੰਦੀ ਹਾਂ ਕਿ ਇਨ 8,000 ਡੈਥਸ ਵਿੱਚੋਂ ਜੋ ਕਿ ਸਿਰਫ ਤਾਂ ਸਿਰਫ ਇਨ ਕੁਝ 3 ਹਫ਼ਤਿਆਂ ਦੇ ਵਿੱਚ ਹੋਈਆਂ, ਇਹਨਾਂ ਦੇ ਵਿੱਚੋਂ 40% ਬੱਚੇ ਗਿਣੇ ਗਏ ਹਨ। ਇਹ ਨੰਬਰਸ ਦੀ ਰਿਪੋਰਟ ਗਾਜ਼ਾ ਦੀ ਤੁਸੀਂ ਕਹਿ ਲਓ ਹਸਪੀਟਲ ਅਤੇ ਡਿਫੈਂਸ ਮਿਨਿਸਟਰੀ ਤੋਂ ਪ੍ਰੋਵਾਈਡ ਕੀਤੀਆਂ ਗਈਆਂ ਐਂਡ ਕਾਫੀ ਲੋਕ ਇਹ ਵੀ ਕਹਿੰਦੇ ਕਿ ਇਹ ਨੰਬਰਸ, ਇਹ ਮਿਨਿਸਟਰੀ ਹਮਾਸ ਦੇ ਕੰਟਰੋਲ ਦੇ ਵਿੱਚ ਹੈਗੀ। ਬਟ ਫਿਰ ਵੀ ਹਿਊਮੈਨਿਟੇਰੀਅਨ ਗਰੁੱਪਸ, ਇੰਟਰਨੈਸ਼ਨਲ ਆਰਗੇਨਾਈਜੇਸ਼ਨਸ, ਏਡ ਗਰੁੱਪਸ ਇਹ ਕਹਿ ਰਹੇ ਹਨ ਕਿ ਕਦੀ ਵੀ ਪਹਿਲੇ ਇਸ ਮਿਨਿਸਟਰੀ ਤੋਂ ਬੈਡ ਡੇਟਾ ਜਾਂ ਇਨਫਲੇਟਡ ਨੰਬਰਸ ਨਹੀਂ ਪਾਏ ਗਏ। ਸੋ ਕੋਈ ਕਾਰਨ ਨਹੀਂ ਹੈਗਾ ਇਨ ਨੰਬਰਸ 'ਤੇ ਸ਼ੱਕ ਦੀ ਨਜ਼ਰ ਪਾਉਣ ਦਾ। ਬਟ ਆਫ ਕੋਰਸ ਅੱਜ ਦੀ ਡੇਟ ਦੇ ਵਿੱਚ ਦੁਨੀਆ ਇੰਨੀ ਡਿਵਾਈਡ ਹੋ ਚੁੱਕੀ ਹੈ ਇਸ ਇਸ਼ੂ ਨੂੰ ਲੈ ਕੇ ਕਿ ਇਜ਼ਰਾਈਲ ਨੂੰ ਸਪੋਰਟ ਕੀਤਾ ਜਾਏ ਜਾਂ ਪੈਲਸਟੀਨੀਅਨਸ ਨੂੰ, ਜਿਨ੍ਹਾਂ ਉੱਤੇ ਇਸ ਤਰ੍ਹਾਂ ਦਾ ਅਤਿਆਚਾਰ ਹੋ ਰਿਹਾ ਹੈ ਕਿ ਕੋਈ ਵੀ ਇਹ ਨਹੀਂ ਸੁਣਨਾ ਚਾਹੁੰਦਾ ਕਿ ਇਹੋ ਜਿਹੇ ਅਟੈਕਸ ਦੇ ਨਾਲ ਕਿੰਨੇ ਬੱਚਿਆਂ ਦੀ ਜਾਨਾਂ ਜਾ ਰਹੀਆਂ, ਕਿੰਨੇ ਸਿਵਿਲੀਅਨਸ, ਮਾਸੂਮ, ਇਨੋਸੈਂਟ ਪੈਲਸਟੀਨੀਅਨਸ ਦੀ ਜਿਨ੍ਹਾਂ ਦੇ ਕੋਲ ਕੋਈ ਜਗ੍ਹਾ ਨਹੀਂ ਹੈ ਨੱਠਣ ਦੀ, ਕੋਈ ਚਾਰਾ ਨਹੀਂ ਹੈਗਾ, ਕੋਈ ਐਗਜ਼ਿਟ ਆਪਸ਼ਨ ਨਹੀਂ ਹੈਗਾ, ਉਹਨਾਂ ਦੀ ਡੈਥਸ ਕਿੰਨੀ ਵੱਡੀ ਗਿਣਤੀ ਦੇ ਵਿੱਚ ਹੋ ਰਹੀਆਂ ਹਨ। ਇਸ ਅਟੈਕ ਨੂੰ ਲੈ ਕੇ ਜਿੱਥੇ ਪਹਿਲੇ ਪ੍ਰੈਜ਼ੀਡੈਂਟ ਬਾਈਡਨ ਦਾ ਇਨੀਸ਼ੀਅਲ ਰਿਐਕਸ਼ਨ ਸੀਗਾ ਪ੍ਰਾਈਮ ਮਿਨਿਸਟਰ ਬੈਂਜਾਮਿਨ ਨੇਤਨਯਾਹੂ ਅਤੇ ਇਜ਼ਰਾਈਲੀ ਕਮਿਊਨਿਟੀ ਦੇ ਨਾਲ ਡਟ ਕੇ ਖੜੇ ਹੋਣ ਦਾ, ਉਹ ਥੋੜ੍ਹਾ ਜਿਹਾ ਹੁਣ ਬੈਕ ਟਰੈਕ ਕਰ ਰਹੇ ਹਨ। ਜਿਸ ਤਰ੍ਹਾਂ ਦੀ ਇਹ ਇੱਕ ਹਿਊਮੈਨਿਟੇਰੀਅਨ ਕ੍ਰਾਈਸਿਸ ਦਿਨ ਬਰ ਦਿਨ ਵੱਧ ਰਹੀ ਹੈ, ਪ੍ਰੈਜ਼ੀਡੈਂਟ ਬਾਈਡਨ ਦੀ ਨੈਰੇਟਿਵ ਵੀ ਚੇਂਜ ਹੋ ਰਿਹਾ ਇਨ ਦ ਸੈਂਸ ਕਿ ਉਹ ਇਜ਼ਰਾਈਲ ਨੂੰ ਅਤੇ ਇਜ਼ਰਾਈਲੀ ਡਿਫੈਂਸ ਫੋਰਸਿਸ ਨੂੰ ਕੌਸ਼ਨ ਕਰ ਰਹੇ ਹਨ ਕਿ ਯੈਸ ਤੁਸੀਂ ਹਮਾਸ ਦੇ ਪਿੱਛੇ ਜ਼ਰੂਰ ਆਪਣੇ ਅਟੈਕਸ ਕਰ ਰਹੇ ਹੋ, ਬਟ ਜੋ ਸਿਵਿਲੀਅਨਸ ਹਨ ਉਹਨਾਂ ਨੂੰ ਜਿੰਨੇ ਜ਼ਿਆਦਾ ਤੋਂ ਜ਼ਿਆਦਾ ਬਚਾਇਆ ਜਾ ਸਕਦਾ ਹੈ
उस चीज़ की केयरफुलनेस होनी चाहिए है। पर जिथे तक सीज़ फायर दी आवाज़ां उठ रही हैं कि सीज़ फायर इस अटैक दे विच होनी चाहिए है, उस कॉल के खिलाफ नेतन्याहू ने अपने एक बयान दिता कि जिस तरह यूनाइटेड स्टेट्स ना पर्ल हार्बर ना 9/11 तो बाद सीज़ फायर दे विच मनदा सी ते असी भी इजराइल दे लोकी हमास दे इस अटैक तो बाद कोई सीज़ फायर दे विच नहीं आना चाहते कि जब तक हमास नू बिल्कुल ख़त्म नहीं असी कर दे कि कोई सीज़ फायर नहीं होएगी। बट प्रेजिडेंट बाइडन ले खास करके अगर असी डोमैसटिकली वेखिए यह बहुत एक सेंसिटिव वोटिंग इशू बन रहा है। अगले साल के इलैक्शन तो पहले किन्ने सारे इहो जे मुस्लिम अमेरिकन ग्रुप्स हैं जो कि प्रेजिडेंट बाइडन नू खास करके यह कह रहे हैं कि अगर सीज़ फायर नहीं हुई, कि अगर तुसी अपना इन्फ्लुएंस नहीं यूज़ किया कि इन एयर मिसाइल अटैक्स नू एकदम रोकन ले कुछ तुसी अपने वालों एफर्ट्स नहीं कीतियां कि साडी वोट्स तुहाडे तो वोट्स एज वैल एज फाइनैंशियल सपोर्ट हट सकदियां। इनफैक्ट जो नैशनल मुस्लिम डेमोक्रेटिक काउंसिल हैगी जिन्हां दे काफ़ी मैंबर्स, इस ग्रुप के काफ़ी मैंबर्स डेमोक्रेटिक पार्टी लीडर्स, वोटर ग्रुप्स कुछ इहो जी स्टेट्स दे विच हैगे हैं जिन्हां नू असी स्विंग स्टेट्स या काफ़ी इन्फ्लुएंशियल स्टेट्स कहते हैं इलैक्शन दे विच, जिस तरह मिशिगन, ओहायो, पेंसिल्वेनिया। यह खास करके प्रेजिडेंट बाइडन नू एक बारी फिर इंसिस्ट कर रहे हैं, पुश कर रहे हैं कि तुसी एक सीज़ फायर डिमांड करो इजराइल तो। एंड इस सारी सिचुएशन दे विच अज प्रेजिडेंट बाइडन दे कुछ सैक्रटरीज, सैक्रटरी ऑफ स्टेट एंथनी ब्लिंकन, सैक्रटरी ऑफ डिफेंस लॉयड ऑस्टिन, यह सैनेट दे विच एक हीयरिंग लई पहुंचे। एक बारी फिर कांग्रेस नू अपील करन लई एक एड पैकेज ले जिहदे विच ना कि सिर्फ यूक्रेन दी एड होर दित्ती जाएगी बट इजराइल दी एड नू भी इजराइल नू एड दित्ती जाएगी, एज वैल एज जो गाजा दे विच ह्यूमैनिटेरियन एड दी लोड़ हैगी उहदे लई कुछ अलॉटमेंट्स हैगियां। बट इस सैनेट हीयरिंग दे विच भी काफ़ी ड्रामा अज विटनेस किया गया, प्रोटेस्ट्स अते बैक एंड फोर्थ। एंड भावें यह हीयरिंग सैनेट दे विच जरूर हुई है, जो इसकी काउंटर पार्ट हीयरिंग हाउस ऑफ रिप्रैजेंटेटिव्स दे विच होनी है, उहदे विच किस तरह की ऑब्सटिकल्स आ सकती हैं, इहदे बारे भी जानकारी तुहाडे नाल शेयर करांगे। ग्राउंड इन्वेजन, टैंक्स, बूट्स, ऑफिशियली IDF दी तुसी कह लो मिलिटरी गाजा दे विच पहुंच चुकी है। यह ग्राउंड इन्वेजन दे अराउंड एक पर्पसफुल एम्बिग्यूटी रखी गई, कदों होएगा, किस तरह होएगा। एंड भावें इस धुंधलेपन का एक स्ट्रेटेजिक मिलिटरी कारण जरूर है कि दुश्मन नूं ये नहीं पता लगना चाहिए कि इजराइल दी फोर्सिस किन एरियाज़ तो अते किस टाइम गाजा दे विच एंटर करनगियां, खास करके क्योंकि इजराइल अते काफ़ी वैसटर्न एलाइज़ दा यह मनना है कि हमास नूं ईरान बैक्ड हिज़बुल्लाह टेररिस्ट ग्रुप तो काफ़ी सपोर्ट मिल रही है। एंड ऑफ कोर्स इजराइल लेबनान बॉर्डर दे विच जो कुछ फाइटिंग हो रही है उहदे विच भी हिज़बुल्लाह दा हथ मन्निया जा रहा है। इन चीज़ों के बावजूद इंटरनेशनल सोर्सेज यह भी कह रहे हैं कि इजराइल दी मिलिटरी, प्राइम मिनिस्टर बेंजामिन नेतन्याहू उन्हां दी डिफेंस फोर्सिस जानबूझ के दुनिया नूं अंधेरे च रख रही हैं कि किस तरह ये ग्राउंड इन्वेजन अगे वधूगा, ताकि उन्हां नूं इंटरनेशनल क्रिटिसिज्म तो थोड़ा जा प्रोटैक्शन मिले कि दुनिया दे विच जिथे लोकी बार बार यह वेख रहे हैं कि किन्नी ब्रूटैलिटी दे नाल इजराइल दी मिलिटरी फोर्सिस गाजा दे विच सिविलियंस नूं हज़ारां दी गिनती दे विच मार रहे हैं, बच्चियां नूं हज़ारां दी गिनती दे विच मार रहे हैगे, कि इस क्रिटिसिज्म के खिलाफ होर आवाज़ां ना उठन। यही बेहतर होएगा कि दुनिया नूं पता ना लगे कि इस ग्राउंड इन्वेजन के स्पैसिफिक्स की हैगे। बट ऑफ कोर्स इस टैक्टिक दे नाल दुनिया तुसी कह लो इगनोरेंट नहीं हैगी। अज की डेट दे विच किन्ने लोग ये भी कहते हैं कि मॉडर्न वॉरफेयर
ਟੈਂਕਸ ਐਂਡ ਬੂਟਸ ਐਂਡ ਬੰਦੂਕਾਂ ਦੇ ਨਾਲ ਨਹੀਂ ਲੜਿਆ ਜਾਂਦਾ। ਅੱਜ ਦਾ ਵਾਰਫੇਅਰ ਸਾਈਬਰ ਵਾਰਫੇਅਰ ਹੈਗਾ, ਅੱਜ ਦਾ ਵਾਰਫੇਅਰ ਇਨਫੋਰਮੇਸ਼ਨ ਦੀ ਵਾਰ ਹੈਗੀ, ਅੱਜ ਦਾ ਵਾਰਫੇਅਰ ਇੱਕ ਸਾਈਕੋਲੋਜੀਕਲ ਵਾਰਫੇਅਰ ਹੈਗਾ। ਐਂਡ ਅੱਜ ਦੀ ਡੇਟ ਦੇ ਵਿੱਚ ਖਾਸ ਕਰਕੇ ਅਗਰ ਤੁਸੀਂ ਯੰਗਰ ਪੋਪੂਲੇਸ਼ਨਸ ਵਿੱਚ ਵੇਖੋ, ਲੈਫਟ ਲੀਨਿੰਗ ਜਾਂ ਜੋ ਪ੍ਰੋਗਰੈਸਿਵ ਲੀਨਿੰਗ ਗਰੁੱਪਸ ਹਨ, ਉਹਨਾਂ ਦੇ ਵਿੱਚੋਂ ਆਵਾਜ਼ਾਂ ਦਿਨ ਬਰ ਦਿਨ ਬੁਲੰਦ ਹੋ ਰਹੀਆਂ ਅਤੇ ਉੱਠ ਰਹੀਆਂ ਕਿ ਕਿਸ ਤਰ੍ਹਾਂ ਇਸ ਕਰੰਟ ਜੋ ਇਹ ਏਅਰ ਅਟੈਕਸ ਹੈਗੇ ਅਤੇ ਹੁਣ ਗਰਾਊਂਡ ਇਨਵੇਜ਼ਨ ਇਜ਼ਰਾਈਲੀ ਡਿਫੈਂਸ ਫੋਰਸਿਸ ਵੱਲੋਂ ਗਾਜ਼ਾ ਦੇ ਵਿੱਚ ਕਿ ਇਹ ਇੱਕ ਹਿਊਮੈਨਿਟੇਰੀਅਨ ਇੱਕ ਕ੍ਰਾਈਮ ਅਗੇਂਸਟ ਹਿਊਮੈਨਿਟੀ ਹੈਗਾ, ਇੱਕ ਤੁਸੀਂ ਕਹਿ ਲਓ ਬ੍ਰੀਚ ਆਫ ਬੇਸਿਕ ਵਾਰਫੇਅਰ ਗਾਈਡਲਾਈਨਸ ਐਂਡ ਪ੍ਰਿੰਸੀਪਲਸ। ਇਨ ਸਾਰੀ ਚੀਜ਼ਾਂ ਦੇ ਖਿਲਾਫ ਇਹ ਟੈਕਟਿਕਸ ਜਾਂਦੇ ਹਨ ਕਿ ਇਮੀਡੀਏਟ ਸੀਜ਼ ਫਾਇਰ ਹੋਣੀ ਚਾਹੀਦੀ ਹੈ। ਐਂਡ ਦੁਨੀਆ ਦੇ ਜੋ ਵੱਡੇ ਲੀਡਰਸ ਹਨ ਉਹਨਾਂ ਨੂੰ ਇੱਕ ਕਿਸਮ ਦਾ ਹਿਪੋਕ੍ਰਿਟ ਕਿਹਾ ਜਾ ਰਿਹਾ ਹੈ ਕਿ ਕਿਉਂ ਇਜ਼ਰਾਈਲ ਨੂੰ ਇੰਨੀ ਬਰੂਟੈਲਿਟੀ ਦੇ ਨਾਲ ਇਸ ਤਰ੍ਹਾਂ ਦੀ ਇੱਕ ਕਿਸਮ ਦੀ ਐਥਨਿਕ ਕਲੈਂਜ਼ਿੰਗ ਕਰਨ ਦਾ ਇੱਕ ਫ੍ਰੀ ਪਾਸ ਦਿੱਤਾ ਜਾ ਰਿਹਾ ਹੈ, ਜਦੋਂ ਦੁਨੀਆ ਦੇ ਹੋਰ ਏਰੀਆਜ਼ ਦੇ ਵਿੱਚ ਇਹੋ ਜਿਹਾ ਟਰੀਟਮੈਂਟ ਹੁੰਦਾ ਹੈ। ਅਗਰ ਤੁਸੀਂ ਰਸ਼ੀਆ ਯੂਕਰੇਨ ਦੀ ਵਾਰ ਦੇਖੋ ਕਿ ਉੱਥੇ ਤਾਂ ਯੂਨਾਈਟਿਡ ਸਟੇਟਸ ਅਤੇ ਹੋਰ ਡੈਮੋਕ੍ਰੈਟਿਕ ਨੇਸ਼ਨਸ ਕਿੰਨੇ ਜ਼ੋਰ ਦੇ ਨਾਲ ਇਹੋ ਜਿਹੀ ਅਟਰੋਸਿਟੀਜ਼ ਦੇ ਖਿਲਾਫ ਖੜੇ ਹੁੰਦੇ ਕਿ ਕਿਉਂ ਨਹੀਂ ਹਜੇ ਇਜ਼ਰਾਈਲ ਦੇ ਇਨਐਕਸ਼ਨਸ ਦੇ ਖਿਲਾਫ ਇਹੋ ਜਿਹੀ ਆਵਾਜ਼ਾਂ ਉੱਠ ਰਹੀਆਂ। ਪਰ ਜਿਸ ਤਰ੍ਹਾਂ ਤੁਹਾਨੂੰ ਅਸੀਂ ਦੱਸ ਰਹੇ ਸੀ, ਵਾਸ਼ਿੰਗਟਨ DC ਦੇ ਵਿੱਚ ਕਾਫੀ ਐਕਸ਼ਨ, ਕਾਫੀ ਮੂਵਮੈਂਟ ਇਨ ਚੀਜ਼ਾਂ ਨੂੰ ਲੈ ਕੇ ਅੱਗੇ ਵਧ ਰਹੀ ਹੈ। ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਨੂੰ ਦੱਸਿਆ ਕਿ ਸੈਨੇਟ ਦੇ ਵਿੱਚ ਅੱਜ ਸੈਕਟਰੀ ਆਫ ਸਟੇਟ ਐਂਥਨੀ ਬਲਿੰਕਨ, ਸੈਕਟਰੀ ਆਫ ਡਿਫੈਂਸ ਜਨਰਲ ਲੋਇਡ ਆਸਟਨ, ਦੋਨਾਂ ਦੀ ਟੈਸਟੀਮੋਨੀ ਹੋਈ ਸੈਨੇਟ ਦੇ ਵਿੱਚ। ਐਂਡ ਸੈਨੇਟ ਕਾਫੀ ਇੱਕ ਫਰੈਂਡਲੀ ਇਨਵਾਇਰਮੈਂਟ ਹੈਗੀ, ਇਟਸ ਡੈਮੋਕ੍ਰੈਟ ਕੰਟਰੋਲਡ ਹਾਊਸ। ਜੋ ਪ੍ਰਪੋਜ਼ਲ, ਜੋ ਰਿਕੁਐਸਟ ਲੈ ਕੇ ਇਹ ਸੈਕਟਰੀਜ਼ ਪਹੁੰਚੇ ਹਨ ਪ੍ਰੈਜ਼ੀਡੈਂਟ ਬਾਈਡਨ ਦੀ ਐਡਮਿਨਿਸਟ੍ਰੇਸ਼ਨ ਵੱਲੋਂ, ਉਹਦੇ ਲਈ ਕਾਫੀ ਰਿਸੈਪਟਿਵ ਆਡੀਅੰਸ ਸੈਨੇਟ ਦੇ ਵਿੱਚ ਇਹਨਾਂ ਨੂੰ ਮਿਲੇਗੀ। ਇਨ ਫੈਕਟ ਇਟਸ ਨਾਟ ਜਸਟ ਦ ਡੈਮੋਕ੍ਰੈਟਸ, ਈਵਨ ਮਿਚ ਮਕਾਨੋ ਜੋ ਕਿ ਮਾਈਨੋਰਿਟੀ ਲੀਡਰ ਹੈ, ਆਰਗੂਏਬਲੀ ਵਨ ਆਫ ਦ ਮੋਸਟ ਪਾਵਰਫੁਲ ਰਿਪਬਲਿਕਨਸ, ਉਹ ਵੀ ਇਸ ਪੈਕੇਜ ਦੇ ਨਾਲ ਸਹਿਮਤ ਹੈ ਕਿ ਦੋਨੋਂ ਯੂਕਰੇਨ ਅਤੇ ਇਜ਼ਰਾਈਲ ਨੂੰ ਏਡ ਮਿਲਣੀ ਚਾਹੀਦੀ ਹੈ। ਬਿਕੋਜ਼ ਰਿਪਬਲਿਕਨ ਪਾਰਟੀ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਯੂਕਰੇਨ ਦੀ ਏਡ ਦੇ ਖਿਲਾਫ ਕਾਫੀ ਆਵਾਜ਼ਾਂ ਉੱਠ ਰਹੀਆਂ। ਇਟਸ ਨਾਟ ਅ total boycott ਕਿ ਪੂਰੀ ਰਿਪਬਲਿਕਨ ਪਾਰਟੀ ਇਸ ਏਡ ਦੇ ਖਿਲਾਫ ਨਹੀਂ ਹੈਗੀ ਜੋ ਕਿ ਯੂਕਰੇਨ ਨੂੰ ਅਲਾਟ ਹੋਣੀ ਚਾਹੀਦੀ ਹੈ, ਬਟ ਕੁਛ ਇਹੋ ਜਿਹੇ ਮੈਂਬਰਸ ਹਨ ਇਨਕਲੂਡਿੰਗ ਸਪੀਕਰ ਆਫ ਦ ਹਾਊਸ ਜੋ ਇਸ ਏਡ ਦੇ ਨਾਲ ਨਹੀਂ ਸਹਿਮਤ। ਉਹ ਇਹ ਮੰਨਦੇ ਹੈ ਕਿ ਯੂਕਰੇਨ ਦੇ ਨਾਲ ਜੁੜੀ ਹੋਈ ਕੋਈ ਵੀ ਏਡ ਨੂੰ ਹੋਰ ਇਨਵੈਸਟੀਗੇਸ਼ਨ, ਹੋਰ ਸਕਰੂਟਨੀ ਕਰਨ ਦੀ ਲੋੜ ਹੈਗੀ। ਬਟ ਮਿਚ ਮਕਾਨੋ ਬਿਲੀਵਸ ਕਿ ਯੂਕਰੇਨ ਅਤੇ ਇਜ਼ਰਾਈਲ ਦੋਨੋਂ ਦੇ ਲਈ ਯੂਨਾਈਟਿਡ ਸਟੇਟਸ ਕਾਂਗਰਸ ਨੂੰ ਏਡ ਅਪਰੂਵ ਕਰਨੀ ਚਾਹੀਦੀ ਹੈ, ਬਿਕੋਜ਼ ਇੱਕ ਐਕਸਿਸ ਆਫ ਈਵਲ ਬਣ ਰਹੀ ਹੈ ਜੋ ਕਿ ਰਸ਼ੀਆ, ਚਾਈਨਾ, ਈਰਾਨ, ਇਨ ਤਿੰਨਾਂ ਮੁਲਕਾਂ ਦੀ ਇੱਕ ਕਿਸਮ ਦੀ ਤੁਸੀਂ ਕਹਿ ਲਓ ਸਾਂਝ, ਇੱਕ ਬਹੁਤ ਹੀ ਵੱਡੀ ਐਂਟੀ-ਵੈਸਟਰਨ, ਐਂਟੀ-ਡੈਮੋਕ੍ਰੈਟਿਕ ਵੈਲਿਊਜ਼ ਦੀ ਇੱਕ ਅਲਾਇੰਸ ਬਣਾ ਰਹੀ ਹੈ। ਉਸ ਅਲਾਇੰਸ ਦੇ ਖਿਲਾਫ ਇਹ ਏਡ ਪੈਕੇਜ ਹੈਗਾ। ਬਟ ਨਾਟ ਐਵਰੀਵਨ ਇਨ ਦ ਹਾਊਸ ਆਫ ਰਿਪਰੈਜ਼ੈਂਟੇਟਿਵਸ ਬਿਲੀਵਸ ਦੈਟ ਭਾਵੇਂ ਅੱਜ ਸੈਨੇਟ ਦੇ ਵਿੱਚ ਸੈਕਟਰੀ ਆਫ ਸਟੇਟ ਐਂਥਨੀ ਬਲਿੰਕਨ ਨੇ ਟੈਸਟੀਮੋਨੀ ਦਿੱਤੀ ਕਿ ਕਿਉਂ ਇਸ ਏਡ ਦੀ ਕਿੰਨੀ ਜ਼ਰੂਰਤ ਹੈ। ਇਨ ਫੈਕਟ ਜੋ ਏਡ ਮੰਗੀ ਜਾ ਰਹੀ ਹੈ ਉਹ ਪ੍ਰੈਜ਼ੀਡੈਂਟ ਬਾਈਡਨ ਦੇ ਇੱਕ ਵੱਡੇ $104 ਬਿਲੀਅਨ ਪੈਕੇਜ ਦੇ ਨਾਲ ਜੁੜੀ ਹੋਈ, ਜਿਹਦੇ ਵਿੱਚ 14 ਬਿਲੀਅਨ, ਲਗਭਗ 14 ਬਿਲੀਅਨ ਇਜ਼ਰਾਈਲ ਦੇ ਲਈ ਏਡ ਹੈਗੀ, 61 ਬਿਲੀਅਨ ਯੂਕਰੇਨ ਦੇ ਵਿੱਚ ਔਨਗੋਇੰਗ ਉਸ ਪੈਂਟਾਗਨ ਵੱਲੋਂ ਡਿਫੈਂਸ, ਇੰਟੈਲੀਜੈਂਸ, ਆਰਮਸ, ਇਹੋ ਜਿਹੀ ਚੀਜ਼ਾਂ ਦੀ ਏਡ ਹੈਗੀ। ਇਨ ਐਡੀਸ਼ਨ ਟੂ ਦੈਟ $9 billion for humanitarian causes, ਨਾ ਕਿ ਸਿਰਫ ਗਾਜ਼ਾ ਦੇ ਵਿੱਚ ਪਰ ਇਜ਼ਰਾਈਲ ਦੇ ਵਿੱਚ ਅਤੇ ਯੂਕਰੇਨ ਦੇ ਵਿੱਚ ਇਹਦੇ ਲਈ ਅਲਾਟਮੈਂਟ ਹੈਗੀ ਆ। 7 ਬਿਲੀਅਨ ਇੰਡੋ ਪੈਸਿਫਿਕ ਲਈ, ਤਾਈਵਾਨ ਲਈ, ਜਿੱਥੇ ਵਨਸ ਅਗੇਨ ਚਾਈਨਾ ਨੂੰ ਕਾਊਂਟਰ ਕਰਨ ਲਈ ਏਡ ਅਲਾਟ ਕੀਤੀ ਗਈ ਹੈ। ਐਂਡ ਅਖੀਰ ਦੇ ਵਿੱਚ 14 ਬਿਲੀਅਨ US ਬਾਰਡਰ ਨੂੰ ਸਿਕਿਉਰ ਕਰਨ ਲਈ, ਐਡੀਸ਼ਨਲ ਬਾਰਡਰ ਏਜੰਟਸ ਤੇ ਉਹਨਾਂ ਨੂੰ ਜੋ ਚੀਜ਼ਾਂ ਦੀ ਲੋੜ ਹੈਗੀ ਔਨਗੋਇੰਗ ਸਦਰਨ ਬਾਰਡਰ ਤੇ ਜੋ ਮਾਈਗ੍ਰੈਂਟ ਕ੍ਰਾਈਸਿਸ ਡਿਵੈਲਪ ਹੋ ਰਹੀ ਹੈ ਉਹਨੂੰ ਐਡਰੈਸ ਕਰਨ ਲਈ ਇਹ ਏਡ ਅਲਾਟ ਕੀਤੀ ਗਈ ਹੈ। ਬਟ
US ਹਾਊਸ ਆਫ ਰਿਪਰੈਜ਼ੈਂਟੇਟਿਵਸ ਦੇ ਵਿੱਚ ਜਿੱਥੇ ਇੱਕ ਨਵਾਂ ਲੀਡਰ ਇਸ ਸਪੀਕਰਸ਼ਿਪ ਨੂੰ ਕੰਟਰੋਲ ਕਰ ਰਿਹਾ ਮਾਈਕ ਜੌਨਸਨ, ਜਿਨੇ ਔਨ ਦਾ ਰੈਕਰਡ ਪਹਿਲੇ ਕਿਹਾ ਹੋਇਆ ਕਿ ਮੈਂ ਯੂਕਰੇਨ ਦੀ ਏਡ ਦੇ ਨਾਲ ਬਿਲਕੁਲ ਸਹਿਮਤ ਨਹੀਂ ਹੈਗਾ। ਹੁਣ ਉਹ ਇਹ ਪ੍ਰਪੋਜ਼ ਕਰ ਰਿਹਾ ਕਿ ਇਸ ਪੂਰੇ 100 ਸਮਥਿੰਗ ਬਿਲੀਅਨ ਡਾਲਰ ਏਡ ਪੈਕੇਜ ਵਿੱਚੋਂ ਸਿਰਫ ਤਾਂ ਸਿਰਫ 14 ਬਿਲੀਅਨ ਇਜ਼ਰਾਈਲ ਲਈ ਇੱਕ ਸੈਪਰੇਟ ਏਡ ਅਲਾਟ ਕੀਤੀ ਜਾਣੀ ਚਾਹੀਦੀ ਹੈ। ਇਹ 14 ਬਿਲੀਅਨ ਵੀ IRS ਦੇ ਲਈ ਜੋ ਐਡੀਸ਼ਨਲ ਫੰਡਿੰਗ ਪ੍ਰੈਜ਼ੀਡੈਂਟ ਬਾਈਡਨ ਨੇ ਅਪਰੂਵ ਕੀਤੀ ਸੀ, ਉਸ ਫੰਡਿੰਗ ਨੂੰ ਕੱਟ ਕਰਕੇ ਇਹ ਇਜ਼ਰਾਈਲ ਨੂੰ ਏਡ ਦਿੱਤੀ ਜਾਣੀ ਚਾਹੀਦੀ ਹੈ। ਇਟਸ ਜਸਟ ਅ ਵੈਰੀ ਇੰਟਰਸਟਿੰਗ ਇਕੁਏਸ਼ਨ, ਰਾਈਟ, ਕਿ ਇਹ ਮੈਥ ਕਿੱਥੋਂ ਆਉਂਦਾ ਹੈ। ਇਟਸ ਨੋ ਸੀਕ੍ਰੇਟ ਕਿ ਟ੍ਰੈਡੀਸ਼ਨਲੀ ਸਪੀਕਿੰਗ ਯੂਨਾਈਟਿਡ ਸਟੇਟਸ ਦੇ ਵਿੱਚ ਰਿਪਬਲਿਕਨ ਪਾਰਟੀ ਫਿਸਕਲੀ ਕੰਜ਼ਰਵੇਟਿਵ ਰਹੀ ਹੈ। ਡੈਮੋਕ੍ਰੈਟਿਕ ਪਾਰਟੀ ਫਿਸਕਲ ਸਪੈਂਡਿੰਗ ਜ਼ਿਆਦਾ ਕਰਦੀ ਹੈ ਡੋਮੈਸਟਿਕ ਪ੍ਰੋਗਰਾਮਸ 'ਤੇ, ਐਂਡ ਪ੍ਰੈਜ਼ੀਡੈਂਟ ਟਰੰਪ ਮੋਸਟ ਰੀਸੈਂਟਲੀ ਕਾਫੀ ਵੱਡੇ ਟੈਕਸ ਕੱਟਸ ਆਪਣੀ ਐਡਮਿਨਿਸਟ੍ਰੇਸ਼ਨ ਦੇ ਵਿੱਚ ਕਰਕੇ ਗਏ, ਜਿਨ੍ਹਾਂ ਕਰਕੇ ਯੂਨਾਈਟਿਡ ਸਟੇਟਸ ਦੀ ਡੈਟ ਹਜੇ ਵੀ ਹਿਸਟੋਰਿਕ ਹਾਈਜ਼ ਦੇ ਵਿੱਚ ਹੈ। ਇਟਸ ਇੰਟਰਸਟਿੰਗ ਕਿ ਇਸੇ ਸਾਲ ਕੁਝ ਮਹੀਨਿਆਂ ਪਹਿਲੇ ਇਹੋ ਜਿਹੀ ਰਿਪੋਰਟਸ ਅੱਗੇ ਆਈਆਂ ਕਿ IRS ਦੀ ਲੈਕ ਆਫ ਰਿਸੋਰਸਿਸ ਕਰਕੇ ਕਿੰਨੇ hundreds of billions of tax dollars ਕਦੀ retrieve ਨਹੀਂ ਹੋਏ, and those taxes were unpaid by, of course, the millionaires and billionaires। ਸਾਡੇ ਵਰਗੇ ਲੋਕਾਂ ਦੀ ਗੱਲ ਨਹੀਂ ਇਸ ਇਨ ਰਿਸਰਚ ਸਟੱਡੀਜ਼ ਦੇ ਵਿੱਚ ਆਈ। ਅਸੀਂ ਤਾਂ ਆਪਣੇ ਟੈਕਸਿਸ ਜ਼ਿਆਦਾਤਰ ਪੇ ਕਰਦੇ ਹੀ ਹਾਂ, ਬਟ ਜੋ ਲੋਕੀ ਜ਼ਿਆਦਾ ਅਮੀਰ ਹੁੰਦੇ ਆ, ਆਫ ਕੋਰਸ ਉਹਨਾਂ ਦੇ ਕੋਲ ਵੱਡੇ ਲਾਇਰਸ, ਵੱਡੇ ਅਕਾਊਂਟੈਂਟਸ, ਲੂਪ ਹੋਲਸ ਵਗੈਰਾ ਵਗੈਰਾ ਵਗੈਰਾ, ਉਹਨਾਂ ਦੇ ਕਰਕੇ ਕਿੰਨੇ hundreds of billions of dollars ਟੈਕਸ ਨਹੀਂ ਪੇ ਕੀਤਾ ਗਿਆ। ਜਦੋਂ ਪ੍ਰੈਜ਼ੀਡੈਂਟ ਬਾਈਡਨ ਨੇ ਇਸ ਚੀਜ਼ ਨੂੰ ਕਰੈਕਟ ਕਰਨ ਲਈ ਪਿਛਲੇ ਸਾਲ IRS ਲਈ ਐਡੀਸ਼ਨਲ ਫੰਡਿੰਗ ਅਪਰੂਵ ਕੀਤੀ, ਹੁਣ ਨਵਾਂ ਰਿਪਬਲਿਕਨ ਸਪੀਕਰ ਆਫ ਦਾ ਹਾਊਸ ਐਗਜ਼ੈਕਟਲੀ ਉਸ ਫੰਡਿੰਗ ਨੂੰ ਟਾਰਗੇਟ ਕਰ ਰਿਹਾ। once again just interesting timing। ਇੱਕ ਚੀਜ਼ ਦਾ ਦੂਜੀ ਚੀਜ਼ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਬਟ ਅੱਜ ਦੀ ਡੇਟ ਦੇ ਵਿੱਚ that's exactly what we're seeing, and all of this once again with an ongoing backdrop of protests। ਬਾਰ-ਬਾਰ ਸੀਜ਼ ਫਾਇਰ ਲਈ ਆਵਾਜ਼ਾਂ ਉੱਠ ਰਹੀਆਂ ਹਨ। ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਪ੍ਰੋ ਪੈਲਸਟੀਨੀਅਨ ਪ੍ਰੋਟੈਸਟ ਹੋ ਰਹੀਆਂ ਹਨ ਉਨ ਇਨੋਸੈਂਟ ਸਿਵਿਲੀਅਨਸ ਲਈ, ਜਿਨ੍ਹਾਂ ਨੂੰ ਜਾਨਵਰਾਂ ਵਾਂਗੂ ਮਾਰਿਆ ਜਾ ਰਿਹਾ ਹੈ, ਜਿਨ੍ਹਾਂ ਨੂੰ ਐਕਸਟਰਮੀਨੇਟ ਕੀਤਾ ਜਾ ਰਿਹਾ ਹੈ। ਅੱਜ ਦੀ ਡੇਟ ਦੇ ਵਿੱਚ ਐਥਨਿਕ ਕਲੈਂਜ਼ਿੰਗ ਲਫ਼ਜ਼ ਬਾਰ-ਬਾਰ ਇਸਤੇਮਾਲ ਹੋ ਰਿਹਾ ਹੈ ਗਾਜ਼ਾ ਦੇ ਵਿੱਚ ਜੋ ਸਿਚੁਏਸ਼ਨ ਡਿਵੈਲਪ ਹੋ ਰਹੀ ਹੈ। ਇਨਫੈਕਟ ਅੱਜ ਦੀ ਸੈਨੇਟ ਹੀਅਰਿੰਗ ਦੇ ਵਿੱਚ ਵੀ ਜਦੋਂ ਸੈਕਟਰੀ ਆਫ ਸਟੇਟ ਐਂਥਨੀ ਬਲਿੰਕਨ ਆਪਣੀ ਟੈਸਟੀਮੋਨੀ ਦੇ ਰਹੇ ਸੀ ਕਿ ਕਿਉਂ ਇਹ ਏਡ ਅਪਰੂਵ ਹੋਣੀ ਚਾਹੀਦੀ ਹੈ, ਕਿੰਨੇ ਪ੍ਰੋਟੈਸਟਰਸ ਨੇ ਇਸ ਹੀਅਰਿੰਗ ਨੂੰ ਡਿਸਰਪਟ ਕੀਤਾ ਐਂਟੀ ਵਾਰ ਸਲੋਗਨਸ ਦੇ ਨਾਲ, ਫ੍ਰੀ ਗਾਜ਼ਾ ਦੇ ਮੈਸੇਜਸ ਦੇ ਨਾਲ, ਹੱਥਾਂ ਉੱਤੇ ਲਾਲ ਪੇਂਟ ਲਾ ਕੇ। ਇਹ ਮੈਸੇਜ ਦੇਣ ਲਈ ਇਹ ਪ੍ਰੋਟੈਸਟਰਸ ਪਹੁੰਚੇ ਸੀ ਕਿ US ਲਾਅ ਮੇਕਰਸ ਤੁਹਾਡੇ ਹੱਥਾਂ 'ਤੇ ਉਨ ਬੱਚਿਆਂ ਦਾ ਖੂਨ ਹੈ ਜਿਨ੍ਹਾਂ ਨੂੰ ਬਚਾਉਣ ਲਈ ਤੁਸੀਂ ਕੁਛ ਨਹੀਂ ਕਰ ਰਹੇ, ਜਿਨ੍ਹਾਂ ਉੱਤੇ ਜੋ ਇਹ ਦਿਨ ਬਰ ਦਿਨ ਬੰਬਸ ਸੁੱਟੇ ਜਾ ਰਹੇ ਉਹਨਾਂ ਨੂੰ ਰੋਕਣ ਲਈ ਤੁਸੀਂ ਕੁਛ ਨਹੀਂ ਕਰ ਰਹੇ। once again ਪ੍ਰੈਜ਼ੀਡੈਂਟ ਬਾਈਡਨ ਨੂੰ ਬਾਰ-ਬਾਰ ਕਾਲਸ ਆ ਰਹੀਆਂ ਹਨ ਕਿ ਸੀਜ਼ ਫਾਇਰ ਡਿਮਾਂਡ ਕਰੋ, ਖਾਸ ਕਰਕੇ ਅਗਰ ਇਜ਼ਰਾਈਲ ਨੂੰ ਇਹ ਏਡ ਅਲਾਟ ਕਰਨੀ ਹੈ, ਉਹਨਾਂ ਨੂੰ ਹੋਰ ਮਦਦ ਕਰਨੀ ਹੈ ਇਸ ਆਪਰੇਸ਼ਨ ਦੇ ਵਿੱਚ, ਭਾਵੇਂ ਉਹ ਮਿਲੀਟਰੀਲੀ ਹੋਏ, ਫਾਈਨੈਂਸ਼ੀਅਲੀ ਹੋਏ। ਅੱਜ ਦੀ ਡੇਟ ਦੇ ਵਿੱਚ ਜਿਸ ਤਰ੍ਹਾਂ ਅਸੀਂ ਕਹਿੰਦੇ ਹਾਂ ਸਾਈਕੋਲੋਜੀਕਲ ਵਾਰਫੇਅਰ ਹੋ ਰਿਹਾ, ਇਨਫੋਰਮੇਸ਼ਨ ਦੀ ਵਾਰ ਹੋ ਰਹੀ ਹੈ, ਉਨ ਚੀਜ਼ਾਂ ਦੇ ਵਿੱਚ ਮਦਦ ਕੰਟਿੰਜੈਂਟ ਹੋਣੀ ਚਾਹੀਦੀ ਹੈ ਇੱਕ ਕਿਸਮ ਦੇ ਬਿਹੇਵੀਅਰ ਦੇ ਨਾਲ। ਐਂਡ ਅੱਜ ਦੀ ਡੇਟ ਦੇ ਵਿੱਚ ਪ੍ਰਾਈਮ ਮਿਨਿਸਟਰ ਬੈਂਜਾਮਿਨ ਨੇਤਨਯਾਹੂ ਉਸ ਬਿਹੇਵੀਅਰ ਨੂੰ ਸਮਝਣ ਲਈ, ਸੁਣਨ ਲਈ ਤਿਆਰ ਨਹੀਂ ਹੈ। ਆਫ ਕੋਰਸ ਸੈਂਟੀਮੈਂਟਸ ਦੋਨੋਂ ਸਾਈਡਸ ਦੇ ਕਿੰਨੇ ਵੱਧ ਗਏ ਹਨ। ਇੰਟਰਨੈਟ 'ਤੇ ਇਨ ਚੀਜ਼ਾਂ ਨੂੰ ਲੈ ਕੇ ਕਿੰਨੀ ਪੋਸਟ, ਤਸਵੀਰਾਂ, ਵੀਡੀਓਜ਼ ਹਰ ਰੋਜ਼ ਵੇਖਣ ਨੂੰ ਮਿਲਦੀਆਂ। ਵੇਖਿਆ ਨਹੀਂ ਜਾਂਦਾ ਕਿ ਕੀ ਹਾਲ ਬਣ ਚੁੱਕਿਆ ਗਾਜ਼ਾ ਦਾ, ਉਨ ਲੋਕਾਂ ਦਾ ਜੋ ਆਲਰੇਡੀ ਕਿੰਨੀ ਮਾੜੀ ਕੰਡੀਸ਼ਨਸ ਦੇ ਵਿੱਚ ਰਹਿ ਰਹੇ ਸੀ, ਹੁਣ ਹੋਰ ਵੀ ਜੋ ਮਾੜਾ ਮੋਟਾ ਉਹਨਾਂ ਦੇ ਕੁਛ ਸੀਗਾ ਉਹ ਵੀ ਇੱਕ ਕਿਸਮ ਦਾ ਤੁਸੀਂ ਕਹਿ ਲਓ ਸਾਫ਼ ਕਰ ਦਿੱਤਾ ਗਿਆ ਹੈ। ਇਟਸ ਕੰਪਲੀਟਲੀ ਫਲੈਟਨਡ, ਰਾਈਟ, ਜਿਸ ਤਰ੍ਹਾਂ ਦੀ ਇਹ ਏਅਰ ਰੇਡਸ ਹੋ ਰਹੀਆਂ। ਮੈਂ ਇੱਕ ਰੀਸੈਂਟਲੀ
ਆਰਟੀਕਲ ਪੜ੍ਹ ਰਹੀ ਸੀ, ਬਹੁਤ ਵਧੀਆ ਤਰੀਕੇ ਨਾਲ ਉਸ ਆਰਟੀਕਲ ਦੇ ਵਿੱਚ ਇਹ ਐਕਸਪਲੇਨ ਕੀਤਾ ਗਿਆ ਕਿ ਸਾਨੂੰ ਆਪਣੇ ਇੱਕ ਮੋਰਲ ਕੰਪਸ ਨੂੰ ਅੱਜ ਦੀ ਡੇਟ ਦੇ ਵਿੱਚ ਕਿਸ ਤਰ੍ਹਾਂ ਸੈਂਟਰ ਕਰਨਾ ਚਾਹੀਦਾ ਇਸ ਸਿਚੁਏਸ਼ਨ ਦੇ ਵਿੱਚ, ਜਿੱਥੇ ਖਾਸ ਕਰਕੇ ਸਾਡੀ ਕਮਿਊਨਿਟੀ ਲਈ ਸ਼ਾਇਦ ਨਾ ਇੱਕ ਪਾਸਾ ਨਾ ਦੂਜਾ ਪਾਸਾ ਕੋਈ ਜ਼ਿਆਦਾ ਲਗਾਵ ਰੱਖਦਾ ਹੈ। ਬਟ ਆਫ ਕੋਰਸ ਅਗਰ ਤੁਸੀਂ ਖਬਰਾਂ ਵਿੱਚ ਆਪਣੇ ਆਪ ਨੂੰ ਜਾਣਕਾਰ ਰੱਖਦੇ ਹੋ, ਤੁਸੀਂ ਦੋਨੋਂ ਸਾਈਡਸ ਕਿਸ ਤਰ੍ਹਾਂ ਬਿਹੇਵ ਕਰ ਰਹੀਆਂ ਉਹਦੀ ਖਬਰ ਫੋਲੋ ਕਰ ਰਹੇ ਹੋ। ਇੱਕ ਪਾਸੇ ਇਜ਼ਰਾਈਲੀ ਡਿਫੈਂਸ ਫੋਰਸਿਸ, ਦੂਜੇ ਪਾਸੇ ਪੈਲਸਟੀਨੀਅਨਸ ਐਂਡ ਆਫ ਕੋਰਸ ਹਮਾਸ ਟੈਰਰਿਸਟ ਗਰੁੱਪ ਜੋ ਕਿ ਗਾਜ਼ਾ ਦੇ ਵਿੱਚ ਵੜ ਕੇ ਸਿਵਿਲੀਅਨਸ ਦੇ ਵਿੱਚ ਜਾਣਬੁੱਝ ਕੇ ਆਪਣੇ ਆਪ ਨੂੰ ਛੁਪਾ ਰਿਹਾ ਹੈ। ਇਹ ਕਹਿਣਾ ਕਿ ਇਜ਼ਰਾਈਲ ਦੇ ਵਿੱਚ ਅਕਤੂਬਰ 7 ਨੂੰ ਜੋ ਹੋਇਆ ਉਹ ਬਿਲਕੁਲ ਗਲਤ ਸੀ, ਆਫ ਕੋਰਸ ਦੈਟਸ ਰਾਈਟ। ਇਹ ਕਹਿਣਾ ਕਿ ਉਸ ਤੋਂ ਬਾਅਦ ਕਿਸ ਤਰ੍ਹਾਂ ਇਜ਼ਰਾਈਲ ਨੇ ਉਸ ਹਾਦਸੇ ਦਾ ਬਦਲਾ ਲਿੱਤਾ, ਕੁਐਸਚਨੇਬਲ। ਇਹ ਕਹਿਣਾ ਕਿ ਹਮਾਸ ਅਤੇ ਹਮਾਸ ਦੇ ਟੈਰਰਿਸਟ ਲੀਡਰਸ ਨੂੰ ਲੱਭਣਾ, ਫੜਨਾ, ਮਾਰਨਾ ਸਹੀ ਹੈ, ਸ਼ੋਰ। ਬਟ ਇਹ ਕਹਿਣਾ ਕਿ ਗਾਜ਼ਾ ਦੇ ਵਿੱਚ ਉਹ ਪੈਲਸਟੀਨੀਅਨਸ ਜਿਨ੍ਹਾਂ ਦਾ ਹਮਾਸ ਦੇ ਨਾਲ ਕੁਛ ਲੈਣਾ ਦੇਣਾ ਨਹੀਂ ਹੈ, ਜੋ ਆਪ ਕਹਿੰਦੇ ਆ ਕਿ ਹਮਾਸ ਸਾਡੇ ਉੱਤੇ ਵੀ ਇੱਕ ਕੈਂਸਰ ਹੈ, ਅਤੇ ਉਨ ਬੱਚਿਆਂ ਦਾ ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਕਿ ਟੈਰਰਿਸਟ ਕੀ ਹੁੰਦਾ ਹੈ, ਉਹਨਾਂ ਦਾ ਇਸ ਤਰ੍ਹਾਂ ਦਾ ਜਸਟ ਸਟ੍ਰੇਟ ਆਊਟ ਐਗਜ਼ੀਕਿਊਸ਼ਨ, ਇਹ ਬਿਲਕੁਲ ਗਲਤ ਹੈ। ਇਹ ਸਾਰੀ ਚੀਜ਼ਾਂ ਕਰੈਕਟ ਹੋ ਸਕਦੀ ਹੈ ਐਟ ਦ ਸੇਮ ਟਾਈਮ। ਇੱਕ ਇਨਸਾਨੀਅਤ ਵਾਂਗੂ, ਇੱਕ ਇਨਸਾਨ ਵਾਂਗੂ ਅਸੀਂ ਅਗਰ ਇਹ ਕਹਿੰਦੇ ਹਾਂ ਕਿ ਕੋਈ ਵੀ ਸਿਵਿਲੀਅਨ ਲਾਈਫ ਇਕੁਅਲ ਹੈ, ਉਹ ਸਾਰੀ ਸਿਵਿਲੀਅਨ ਲਾਈਵਸ ਮੈਟਰ ਕਰਦੀਆਂ, ਅੱਜ ਦੀ ਡੇਟ ਦੇ ਵਿੱਚ ਇਹ ਸਭ ਤੋਂ ਜ਼ਰੂਰੀ ਹੈ। ਨਾ ਕੋਈ ਮੁਸਲਿਮ ਨਾ ਕੋਈ ਜੂਇਸ਼ ਪਰਸਨ ਇੱਕ ਤੋਂ ਜ਼ਿਆਦਾ ਇੰਪੋਰਟੈਂਟ ਹੈ। ਦੋਨਾਂ ਦੀ ਜ਼ਿੰਦਗੀਆਂ ਮੈਟਰ ਕਰਦੀਆਂ ਉਨੀ ਕੀ ਜਿੰਨੀ ਦੂਜੀ ਦੀ ਕਰਦੀ ਹੈ। ਐਂਡ ਸ਼ਾਇਦ ਕਿਤੇ ਨਾ ਕਿਤੇ ਲੋਕੀ ਇਸ ਚੀਜ਼ ਨੂੰ ਸਮਝ ਨਹੀਂ ਪਾ ਰਹੇ, ਯਾਦ ਨਹੀਂ ਰੱਖ ਪਾ ਰਹੇ ਇੰਨੀ ਇੱਕ ਸੈਂਸਿਟਿਵ ਇਮੋਸ਼ਨਲ ਹਾਈਟਨਡ ਸਿਚੁਏਸ਼ਨ ਦੇ ਵਿੱਚ। ਬਟ ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਦਰਸ਼ਕਾਂ ਵਿੱਚ ਐਟਲੀਸਟ ਇਸ ਚੀਜ਼ ਦੀ ਅਵੇਅਰਨੈਸ ਹੋਏਗੀ ਕਿ ਕਿਸੇ ਵੀ ਇਨਸਾਨ ਖਿਲਾਫ, ਭਾਵੇਂ ਉਹਨਾਂ ਦੀ ਕੋਈ ਵੀ ਬਰਾਦਰੀ, ਕੋਈ ਵੀ ਪਿਛੋਕੜ ਹੋਏ, ਇੱਕ ਮਾਸੂਮ ਇਨਸਾਨ ਦੇ ਖਿਲਾਫ ਇਹੋ ਜਿਹਾ ਅਤਿਆਚਾਰ ਹੈਂਡਸ ਡਾਊਨ ਉਹਦੇ ਅਗੇਂਸਟ ਸਾਨੂੰ ਖੜੇ ਹੋਣਾ ਚਾਹੀਦਾ ਹੈ। ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਲੀਡਰ, ਸਾਡੇ ਇਲੈਕਟਿਡ ਅਫੀਸ਼ੀਅਲਸ ਵੀ ਇਸ ਚੀਜ਼ ਨੂੰ ਜਿੰਨੀ ਜਲਦੀ ਤੋਂ ਜਲਦ ਇੰਪਲੀਮੈਂਟ ਕਰ ਸਕਣ ਕਰਨ, ਬਿਕੋਜ਼ ਅੱਜ ਨਹੀਂ ਬਟ ਸ਼ਾਇਦ ਕੁਝ ਸਾਲਾਂ ਬਾਅਦ ਹਿਸਟਰੀ ਇਹ ਯਾਦ ਰੱਖੂਗੀ ਕਿ ਕਿਸ ਤਰ੍ਹਾਂ ਵੈਸਟਰਨ ਲੀਡਰਸ, ਵੈਸਟਰਨ ਪਾਵਰਸ, ਇੰਨੇ ਵੱਡੇ ਮੁਲਕ ਜਿਨ੍ਹਾਂ ਦੇ ਕੋਲ ਸਾਰੇ ਅਸਲੇ, ਸਾਰੇ ਰਿਸੋਰਸਿਸ, ਸਾਰਾ ਪੈਸਾ, ਡਿਫੈਂਸ ਡਿਪਾਰਟਮੈਂਟ, ਮਿਲਟਰੀ ਹੈਗੀ, ਉਹਨਾਂ ਨੇ ਇਸ ਜੈਨੋਸਾਈਡ ਨੂੰ ਰੋਕਣ ਲਈ ਕੁਛ ਨਹੀਂ ਕੀਤਾ।